ਦੀਨਾਨਗਰ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਇੱਕ ਨੌਜਵਾਨ ਦੀ ਮੌਤ ਹੋਣ ਦੀ ਖਬਰ ਮਿਲੀ ਹੈ। ਜਾਣਕਾਰੀ ਮੁਤਾਬਕ ਦੀਨਾਨਗਰ ਦੇ ਪਿੰਡ ਵਾਖਾਂ ਦੇ ਰਹਿਣ ਵਾਲਾ ਪ੍ਰਵੇਸ਼ ਕੁਮਾਰ ਪਿਛਲੇ 6 ਦਿਨ ਤੋਂ ਲਾਪਤਾ ਚੱਲ ਰਿਹਾ ਸੀ। ਪੁਲਿਸ ਨੇ ਇਸ ਮਾਮਲੇ ਵਿੱਚ ਮ੍ਰਿਤਕ ਨੌਜਵਾਨ ਦੇ ਦੋਸਤ ਸ਼ੈਲੀ ਨੂੰ ਹਿਰਾਸਤ ਵਿੱਚ ਲੈ ਕੇ ਜਦੋਂ ਪੁੱਛਗਿੱਛ ਕੀਤੀ ਤਾਂ ਉਸ ਦੀ ਨਿਸ਼ਾਨਦੇਹੀ ਤੇ ਮ੍ਰਿਤਕ ਪ੍ਰਵੇਸ਼ ਕੁਮਾਰ ਦੀ ਲਾਸ਼ ਮਦਾਰਪੁਰ ਪਿੰਡ ਦੇ ਗੰਨੇ ਦੇ ਖੇਤਾਂ ਤੋਂ ਬਰਾਮਦ ਕੀਤੀ ਗਈ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। 6 ਦਿਨ ਲਾਸ਼ ਗੰਨੇ ਦੇ ਖੇਤਾਂ ਵਿੱਚ ਪਈ ਰਹਿਣ ਨਾਲ ਪੂਰੀ ਤਰ੍ਹਾਂ ਸੜ ਚੁੱਕੀ ਸੀ। ਘਟਨਾ ਸੰਬੰਧੀ ਮ੍ਰਿਤਕ ਦੇ ਪਿਤਾ ਅਸ਼ੋਕ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ 5 ਦਿਨ ਬਾਅਦ ਵੀ ਉਹਨਾਂ ਦੇ ਪਤੇ ਦੀ ਕੋਈ ਖਬਰ ਨਾ ਲੱਗੀ ਤਾਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ। ਪੁਲਿਸ ਦੁਆਰਾ ਸ਼ੈਲੀ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਉਸਨੇ ਪੁਲਿਸ ਨੂੰ ਦੱਸਿਆ ਕਿ ਪ੍ਰਵੇਸ਼ ਨੂੰ ਨਸ਼ੇ ਦਾ ਟੀਕਾ ਲਗਾਇਆ ਸੀ, ਜਿਸ ਦੇ ਬਾਅਦ ਉਸਦੀ ਮੌਤ ਹੋ ਗਈ। ਦੋਸ਼ੀ ਮ੍ਰਿਤਕ ਦੀ ਲਾਸ਼ ਨੂੰ 2 ਦਿਨ ਤੱਕ ਕਾਰ ਵਿੱਚ ਲੈ ਕੇ ਘੁੰਮਦਾ ਰਿਹਾ ਅਤੇ ਬਾਅਦ ਵਿੱਚ ਪਿੰਡ ਮਦਾਰਪੁਰ ਦੇ ਗੰਨੇ ਦੇ ਖੇਤਾਂ ਵਿੱਚ ਸੁੱਟ ਕੇ ਭੱਜ ਗਿਆ। ਮ੍ਰਿਤਕ ਦੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਮੇਰੇ ਭਰਾ ਦੇ ਘਰ ਗਿਆ ਸੀ ਮੇਰਾ ਮੁੰਡਾ ਪ੍ਰਵੇਸ਼ ਕੁਮਾਰ ਅਤੇ ਸ਼ੈਲੀ ਨਾਂ ਦਾ ਮੁੰਡਾ ਇਹਨਾਂ ਨੇ ਲੈ ਕੇ ਗਿਆ। 4:15 ਦਾ ਟਾਈਮ ਸੀ ਜਿਹੜੇ ਇਹਨਾਂ ਨੇ ਲਿਖਤਾ ਅਤੇ ਉਸ ਤੋਂ ਬਾਅਦ ਇਹ ਹੁਣ ਪਤਾ ਨਹੀਂ ਮੁੰਡਾ ਘਰ ਨਹੀਂ ਆਇਆ। ਅਸੀਂ ਤਾਂ 2-3 ਦਿਨ ਦੇਖਦੇ ਰਹੇ ਫੋਨ 6:30 ਵਜੇ ਤੱਕ ਵੀ ਨਹੀਂ ਉਹਨਾਂ ਨੂੰ ਕੀਤਾ ਅਸੀਂ ਅਤੇ ਉਹਨੇ ਨਹੀਂ ਚੁੱਕਿਆ, ਬੰਦ ਆਇਆ ਲਗਾਤਾਰ ਕੀਤਾ ਅਤੇ ਉਹ ਨਹੀਂ ਆਇਆ। ਫਿਰ ਹਾਰ ਕੇ ਮੈਂ 2 ਦਿਨ ਫਿਰ ਪਿਆ ਸਰਪੰਚ ਦੇ ਮਗਰ। ਸਰਪੰਚ ਨੇ 1 ਦਿਨ ਦਾ ਇਸ ਬੰਦੇ ਨੂੰ ਮੌਕਾ ਦਿੱਤਾ ਕਿ ਜੇ ਬੰਦਾ ਤੇਰੇ ਲਾਗੇ ਛੱਗੇ ਹੈਗਾ ਤਾਂ ਜਾ ਲੈ ਆ, ਇਹ ਨਹੀਂ ਆਇਆ। ਦੂਸਰੇ ਦਿਨ ਅਸੀਂ 5-6 ਤਰੀਕ ਨੂੰ ਅਸੀਂ ਉੱਥੇ ਫਿਰ ਦਰਖਾਸਤ ਦਿੱਤੀ। ਇਸ ਕਾਰਨ ਕਿ ਇਹ ਜਿਹੜੇ ਵੀ ਮੇਰੇ ਮੁੰਡੇ ਦੇ ਦੋਸ਼ੀ ਨੇ, ਬਾਕੀ ਮੇਰਾ ਮੁੰਡਾ ਇਹਨਾਂ 1-2 ਬੰਦੇ ਕੋਲੋਂ ਕਾਬੂ ਨਹੀਂ ਆਉਣ ਵਾਲਾ। ਇਹ ਬੰਦੇ 5-7 ਨੇ ਅਤੇ 3 ਬਰਾਮਦ ਹੋਏ ਨੇ, ਬਾਕੀ ਵੀ ਇਹਨਾਂ ਨੂੰ ਤਲਾਸ਼ ਕਰਨੀ ਚਾਹੀਦੀ ਹੈ ਅਤੇ ਕੜੀ ਤੋਂ ਕੜੀ ਸਜ਼ਾ ਮਿਲਦੀ। ਸ਼ਾਲੀ ਨੇ ਕਿਹਾ ਕਿ ਮੈਂ ਇਹਨੂੰ ਪੁੱਛਿਆ ਕਿ ਅਸੀਂ ਮੇਰੇ ਨਾਲ ਹੀ ਹੈ ਨਹੀਂ, ਮੈਂ ਇਹਨੂੰ ਮੰਡੀਆਂ 'ਚ ਲਾ ਮਾਰਿਆ। ਹੁਣ ਇਹ ਬਕੇ ਕਰਦਾ ਕਿ ਅਸੀਂ ਡਰੱਗਸ ਲਿਆ ਕੇ ਅਤੇ ਇਹਨੂੰ ਡਰੱਗਸ ਦਾ ਟੀਕਾ ਲਾ ਕੇ ਮਾਰਿਆ। ਅੱਛਾ, ਸਭ ਕੁਝ ਵੇਚਦਾ ਪਹੁੰਚਾਉਂਦਾ ਵੀ ਹੈ ਅਤੇ ਪੀਂਦਾ ਪਵਾਉਂਦਾ ਵੀ ਹੈ। ਕੀ ਵੇਚਦਾ ਕੀ ਪੀਂਦਾ? ਇਹ ਡਰੱਗਸ ਜੀ ਆ ਜਿਹੜੇ ਚਿੱਟਾ ਪਾਊਡਰ ਜਿਹਾ ਕਹਿੰਦੇ ਨੇ, ਕੋਈ ਕੈਪਸੂਲ ਕਹਿੰਦਾ, ਇਹ ਸਭ ਕੁਝ ਕਰਦਾ ਜੀ। ਹੁਣ ਤੁਸੀਂ ਦੇਖੋ ਕਿ ਕੀ ਕਰਨਾ ਚਾਹੀਦਾ ਅਤੇ ਇਹਨਾਂ ਬੰਦਿਆਂ ਨੂੰ ਜਿਹੜੇ ਵੀ ਮੁਜਰਮ ਹੈਗੇ ਆ ਇਹਨਾਂ ਕੜੀ ਤੋਂ ਕੜੀ ਸਜ਼ਾ ਮਿਲੇਗੀ। ਤੁਹਾਡਾ ਬੇਟਾ ਅੱਗੇ ਕਦੀ ਨਸ਼ਾ ਕਰਦਾ ਸੀ? ਨਹੀਂ ਕਰਦਾ ਜੀ। ਮਤਲਬ ਇਹ ਪਹਿਲੀ ਵਾਰੀ ਇਹਨਾਂ ਨੇ ਸ਼ਰਾਬ ਪੀਂਦਾ? ਉਹ ਅਸੀਂ ਪੁਲਿਸ ਨੇ ਵੀ ਕਿਹਾ ਕਿ ਉਹ ਸਾਡੇ ਨਾਲ ਵੀ ਬਰਾਬਰ ਦਾ 20-25 ਸਾਲ ਕਦੇ ਕਦਾ ਹੈ। ਤੂੰ ਚੁੱਪ ਯਾਰ ਤੂੰ। ਇਹ ਅਸ਼ੋਕ ਕੁਮਾਰ ਜੀ ਹੁੰਦਾ ਬੇਟਾ ਜਿਹੜਾ ਸੀ, ਇਹਨੂੰ ਮਤਲਬ ਕਿ ਅੱਜ ਤੋਂ 5-6 ਦਿਨ ਪਹਿਲੇ ਇਹ ਸੰਨੀ ਆਪਣੇ ਬਾਘਿਆ ਦੇ ਪਿਓ ਦਾ ਨਾਂ ਆ, ਇਹਦੇ ਨਾਲ ਮਤਲਬ ਕਿ ਮੁੰਡਾ ਗਿਆ ਸੀ ਇਹਨਾਂ ਦੇ ਘਰੋਂ ਲਿੱਤਾ ਉਹਨੂੰ ਸੱਦ ਕੇ। ਪਰ ਉਹਦੇ ਬਾਅਦ 'ਚ ਇਹਨਾਂ ਨੇ ਮੈਨੂੰ ਦੱਸਿਆ, ਜੋ ਦੱਸਿਆ ਕਿ ਅਸੀਂ ਮਤਲਬ ਕਿ 4-5 ਦਿਨ ਲੱਭਣ ਤੋਂ ਬਾਅਦ ਉਹਨੂੰ ਸ਼ੈਲੀ ਨੂੰ ਵੀ ਪੁੱਛਿਆ, ਸ਼ੈਲੀ ਨੇ ਕਿਹਾ ਵੀ ਮੇਰੇ ਨਾਲ ਨਹੀਂ ਗਿਆ। ਉਸ ਤੋਂ ਬਾਅਦ ਇਹਨਾਂ ਨੇ ਸਰਪੰਚ ਨੂੰ ਵੀ ਦੱਸਿਆ ਔਰ ਨਹੀਂ ਮੰਨਿਆ। ਬਾਅਦ ਵਿੱਚ ਇਹਨਾਂ ਕੰਪਲੇਨ ਕਰਾਈ ਹੈ ਸ਼ੈਲੀ 'ਤੇ ਔਰ ਸ਼ੈਲੀ 'ਤੇ ਜਦੋਂ ਕੰਪਲੇਨ ਕੀਤੀ ਹੈ ਪੁਲਿਸ ਨੇ ਫੜ ਕੇ ਲਿੱਤਾ ਔਰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਔਰ ਬਾਅਦ ਦੇ ਵਿੱਚ ਇਹਨਾਂ ਅਸ਼ੋਕ ਕੁਮਾਰ ਹੋਣਾ ਦੱਸਿਆ ਕਿ ਸ਼ੈਲੀ ਨੇ ਦੱਸਿਆ ਕਿ ਮੁੰਡੇ ਨੂੰ ਅਸੀਂ ਮਤਲਬ ਕਿ ਇੱਥੋਂ ਚੁੱਕ ਕੇ ਅਤੇ ਜਾ ਕੇ ਅਤੇ ਵਹਿਦੋ ਚੱਕ ਕੇ ਜਿਹੜਾ ਮਤਲਬ ਕਿ ਅਸੀਂ ਕਮਾਦ ਦੇ ਵਿੱਚ ਸੁੱਟਿਆ ਔਰ ਇਹਨਾਂ ਨੇ ਪੁਲਿਸ ਨੇ ਪੁੱਛਿਆ ਵੀ ਕਿਸ ਤਰ੍ਹਾਂ ਮਾਰਿਆ, ਉਹਨੂੰ ਦੱਸਿਆ ਕਿ ਮੈਂ ਮਤਲਬ ਕਿ ਇਹਨੂੰ ਨਸ਼ੇ ਦਾ ਟੀਕਾ ਲਾ ਕੇ ਅਤੇ ਫਿਰ ਮਾਰਿਆ। ਅਤੇ ਇਹਨਾਂ ਦੀ ਸਾਡੀ ਵੀ ਪਿੰਡ ਵਾਲਿਆਂ ਦੀ ਔਰ ਇਹਨਾਂ ਦੀ ਵੀ ਇਹੋ ਹੀ ਮੰਗ ਹੈ ਕਿ ਇਹ ਜਿਸ ਤਰ੍ਹਾਂ ਉਹਨਾਂ ਨੇ ਮਾਰਿਆ ਇਹਨਾਂ ਦੇ ਨਾਲ ਜਿਹੜੇ ਬੰਦੇ ਆ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ, ਇਹਨਾਂ ਦੇ ਨਾਲ ਜਿਹੜੇ ਬੰਦੇ ਆ ਪੁਲਿਸ ਇਨਵੈਸਟੀਗੇਸ਼ਨ ਕਰੇ ਔਰ ਇਨਵੈਸਟੀਗੇਸ਼ਨ ਕਰਕੇ ਜਿਹੜੇ ਦੋਸ਼ੀ ਪਾਏ ਜਾਂਦੇ ਆ ਇਹ ਘੱਟੋ ਘੱਟ 4-5 ਬੰਦੇ ਹੋਣ ਦੀ ਸਾਨੂੰ ਸੰਭਾਵਨਾ, ਇਹਨਾਂ ਬੰਦਿਆਂ ਦੀ ਇਨਵੈਸਟੀਗੇਸ਼ਨ ਕਰਕੇ ਇਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਏ ਔਰ ਇਹਨਾਂ ਨੂੰ ਅਸ਼ੋਕ ਕੁਮਾਰ ਹੋਣਾ ਨੂੰ ਔਰ ਪਿੰਡ ਵਾਲਿਆਂ ਨੂੰ ਇਨਸਾਫ ਦਿੱਤਾ ਜਾਏ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ SSP ਗੁਰਦਾਸਪੁਰ ਸਵਰਨਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਮ੍ਰਿਤਕ ਪ੍ਰਵੇਸ਼ ਕੁਮਾਰ ਦੇ ਪਿਤਾ ਦੁਆਰਾ ਲਾਪਤਾ ਹੋਣ ਬਾਰੇ ਜਾਣਕਾਰੀ ਦਿੱਤੀ ਗਈ ਸੀ। ਪਿਤਾ ਦੁਆਰਾ ਕੁਝ ਲੜਕਿਆਂ ਤੇ ਸ਼ੱਕ ਜਤਾਇਆ ਗਿਆ ਜਿਨ੍ਹਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਕੇ ਜਦੋਂ ਪੁੱਛਗਿੱਛ ਕੀਤੀ ਤਾਂ ਇੱਕ ਨੇ ਦੱਸਿਆ ਕਿ ਉਹਨਾਂ ਤਿੰਨਾਂ ਦੋਸਤਾਂ ਨੇ ਨਸ਼ੇ ਦੇ ਟੀਕੇ ਲਗਾਏ ਸਨ। ਟੀਕਾ ਲਗਾਉਣ ਦੇ ਬਾਅਦ ਪ੍ਰਵੇਸ਼ ਕੁਮਾਰ ਦੀ ਹਾਲਤ ਵਿਗੜਨ ਲੱਗ ਗਈ। ਕੁਝ ਦੇਰ ਬਾਅਦ ਉਸਦੀ ਮੌਤ ਹੋ ਗਈ ਅਤੇ ਡਰ ਦੇ ਮਾਰੇ ਅਸੀਂ ਉਸਦੀ ਲਾਸ਼ ਨੂੰ ਗੰਨੇ ਦੇ ਖੇਤਾਂ ਵਿੱਚ ਸੁੱਟ ਦਿੱਤਾ। ਪੁੱਛਗਿੱਛ ਦੇ ਬਾਅਦ ਦੋਸਤਾਂ ਦੀ ਨਿਸ਼ਾਨਦੇਹੀ ਤੇ ਮ੍ਰਿਤਕ ਪ੍ਰਵੇਸ਼ ਕੁਮਾਰ ਦੀ ਲਾਸ਼ ਮਦਾਰਪੁਰ ਪਿੰਡ ਦੇ ਗੰਨੇ ਦੇ ਖੇਤਾਂ ਤੋਂ ਬਰਾਮਦ ਕੀਤੀ ਗਈ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਕੱਲ ਸਾਡੇ ਕੋਲ ਇੱਕ ਅਸ਼ੋਕ ਕੁਮਾਰ ਨਾਂ ਦਾ ਬੰਦਾ ਵਾਂਖਾ ਪਿੰਡ ਥਾਣਾ ਦੀਨਨਗਰ ਤੋਂ, ਉਹਨੇ ਸਾਨੂੰ ਕੰਪਲੇਂਟ ਦਿੱਤੀ ਕਿ ਉਹਦਾ ਸਨ ਜਿਹੜਾ ਲੜਕਾ ਹੈਗਾ ਉਹਦਾ ਪ੍ਰਵੇਸ਼ ਸ਼ਰਮਾ, ਉਹ 21 ਤਰੀਕ ਦਾ ਹੈਗਾ, ਉਹ ਆਪਣੇ 3 ਜਿਹੜੇ ਹੈਗੇ ਫਰੈਂਡਸ ਨਾਲ ਮਿਸਿੰਗ ਹੈਗਾ ਅਤੇ ਉਹ ਹਜੇ ਤੱਕ ਵਾਪਸ ਨਹੀਂ ਆਇਆ ਅਤੇ ਉਹਨੂੰ ਸ਼ੱਕ ਸੀਗਾ ਕਿ ਉਹਦਾ ਕੋਈ ਨੁਕਸਾਨ ਵਗੈਰਾ ਜਿਹੜਾ ਹੈਗਾ ਉਹ ਇਹਨਾਂ 3 ਜਿਹੜੇ ਬੰਦੇ ਹੈਗੇ ਆ ਬਲਜਿੰਦਰ, ਗੁੰਨੀ ਅਤੇ ਕਾਲਾ ਇਹਨਾਂ ਨੇ ਨਾ ਕੀਤਾ ਹੋਵੇ।
ਅਕੋਰਡਿੰਗਲੀ ਸਾਡੇ ਕੋਲ ਉਹਨੇ ਬਿਆਨ ਲਿਖਾਇਆ, ਅਸੀਂ ਤਫਤੀਸ਼ ਸ਼ੁਰੂ ਕੀਤੀ। ਤਫਤੀਸ਼ ਵਿੱਚ ਜਿਹੜੀ ਗੱਲ ਸਾਹਮਣੇ ਆਈ ਉਹ ਇਹ ਆਈ ਸੀਗੀ ਕਿ ਆਪਣੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਜਾਂ ਐਡਜੋਇਨਿੰਗ ਡਿਸਟ੍ਰਿਕਟ ਪਠਾਨਕੋਟ ਵਿੱਚ ਨਸ਼ੇ ਦੀ ਸਖਤੀ ਹੋਣ ਕਰਕੇ ਇੱਥੇ ਇਹਨਾਂ ਨੂੰ ਨਸ਼ਾ ਅਵੇਲੇਬਲ ਨਹੀਂ ਹੋਇਆ, ਅਤੇ ਇਹ ਛੰਨੀ ਬੇਲੀ ਜਿਹੜਾ ਹਿਮਾਚਲ 'ਚ ਪੈਂਦਾ ਹੈਗਾ ਉੱਥੇ ਜਾ ਕੇ ਇਹ ਨਸ਼ਾ ਲੈ ਕੇ ਆਏ। ਉੱਥੇ ਇਹਨਾਂ ਨੇ ਕਿਸੇ ਕੋਲੋਂ ਨਸ਼ਾ ਪਰਚੇਸ ਕੀਤਾ 800 ਰੁਪਏ 'ਚ, ਔਰ ਜਿਹੜਾ ਡਿਸੀਜ਼ ਹੈਗਾ ਪ੍ਰਵੇਸ਼ ਕੁਮਾਰ ਉਹਨੇ ਆਪਣੇ ਆਪ ਨੂੰ ਇੰਜੈਕਟ ਕੀਤਾ ਸੀ, ਜਿਹਨਾਂ ਨੇ ਮਤਲਬ ਇਹਨਾਂ ਨੇ ਨਾਲ ਦੇ ਜਿਹੜੇ ਹੈਗੇ ਇਹਦੇ ਬੰਦੇ ਗਏ ਸੀ, ਉਹਨਾਂ ਨੇ ਫੋਰਸਬਲੀ ਉਹਨੂੰ ਮਤਲਬ ਇੰਜੈਕਟ ਕਰਵਾਇਆ। ਨਸ਼ਾ ਜ਼ਿਆਦਾ ਹੋਣ ਕਰਕੇ ਆਪਣੇ ਉਹ ਵਾਪਸ ਆਉਣ ਦੀ ਕਪੈਸਿਟੀ 'ਚ ਨਹੀਂ ਸੀਗਾ, ਅਤੇ ਇਹ ਜਿਹੜੇ 3 ਜਣੇ ਜਿਹੜੇ ਨਾਲ ਗਏ ਸੀ ਇਹ ਵਾਪਸ ਆ ਗਏ। ਇਹ ਫਿਰ ਦੁਬਾਰਾ ਇੱਥੋਂ ਕਾਰ ਲੈ ਕੇ ਗਏ ਕਿ ਉਹਨੂੰ ਚਲੋ ਅਸੀਂ ਕੰਫਰਟੇਬਲੀ ਕਾਰ 'ਚ ਲੈ ਆਵਾਂਗੇ ਵਾਪਸ, ਕਿਉਂਕਿ ਮੋਟਰਸਾਈਕਲ 'ਤੇ ਬਹਿਣਾ ਔਖਾ ਸੀਗਾ। ਅਤੇ ਜਦ ਦੇਖਿਆ ਇਹਨਾਂ ਨੇ ਕਿ ਆਪਣੇ ਉਹਦੀ ਹਾਲਤ ਜ਼ਿਆਦਾ ਖਰਾਬ ਹੈ, ਉਹਨੂੰ ਇਹਨਾਂ ਨੇ ਕਾਰ 'ਚ ਹੀ ਛੱਡਤਾ। ਉਹ ਸਬਸੀਕੁਐਂਟਲੀ ਥੋੜ੍ਹੀ ਦੇਰ ਬਾਅਦ ਉਹਦੀ ਡੈਥ ਹੋ ਗਈ। ਉਹ ਜਦੋਂ ਡੈਥ ਹੋ ਗਈ ਤਾਂ ਇਹ ਘਬਰਾ ਗਏ ਕਿ ਇਹਦੀ ਡੈਥ ਹੋ ਗਈ ਹੈ, ਅਤੇ ਇਹਨਾਂ ਨੇ ਉਸੇ ਕਾਰ 'ਚ ਡੈਡ ਬੋਡੀ ਜਾ ਕੇ ਮਦਾਨਪੁਰ ਪਿੰਡ ਹੈਗਾ ਆਪਣੇ ਥਾਣਾ ਤਾਰਾਗੜ੍ਹ ਪਠਾਨਕੋਟ 'ਚ, ਉੱਥੇ ਜਾ ਕੇ ਉਹਦੀ ਡੈਡ ਬੋਡੀ ਨੂੰ ਅਬੈਂਡਨ ਕਰਤਾ। ਸ਼ੂਗਰਕੇਨ ਫੀਲਡ 'ਚ ਕਮਾਦ ਦੇ ਵਿੱਚ ਉੱਥੇ ਬੋਡੀ ਸੁੱਟਤੀ ਉਹਦੀ। ਅਤੇ ਇਹ ਸਾਰੀ ਗੱਲਾਂ ਉਹਨੇ ਇਨਵੈਸਟੀਗੇਸ਼ਨ 'ਚ ਸਾਨੂੰ ਜਦੋਂ ਅਰੈਸਟ ਕੀਤੇ ਸੀ, ਦੋ ਜਿਹੜੇ ਮੁਲਜ਼ਮ ਹੈਗੇ ਉਹਨਾਂ ਨੇ ਸਾਰੀ ਗੱਲ ਦੱਸੀ ਹੈ। ਇਹਨਾਂ ਮੁਲਜ਼ਮਾਂ 'ਤੇ ਹੀ ਆਪਣੇ ਜਿਹੜੇ ਨਿਸ਼ਾਨਦੇਹੀ 'ਤੇ ਅਸੀਂ ਜਾ ਕੇ ਜਿਹੜੀ ਬੋਡੀ ਰਿਕਵਰ ਕੀਤੀ ਸੀਗੀ, ਬੋਡੀ ਰਿਕਵਰ ਹੋ ਚੁੱਕੀ ਹੈਗੀ ਆ, ਔਰ 'ਚ ਜਿੱਥੇ ਪ੍ਰੂਵ ਹੋ ਚੁੱਕਿਆ ਕਿ ਇਹ ਡੈਡ ਬੋਡੀ ਉਹਦੀ ਹੀ ਹੈਗੀ ਹੈ। ਗੁਰਦਾਸਪੁਰ ਤੋਂ ਸਤਵਿੰਦਰ ਸਿੰਘ ਦੀ ਰਿਪੋਰਟ, ATV ਨਿਊਜ਼। ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ 'ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈੱਲ ਆਈਕਨ ਜ਼ਰੂਰ ਦਬਾਓ।